महला पंजवां। ये बाणी धन गुरु अर्जन देव जी की उच्चारण की हुई है। बिनत दोहर जे मंगना सिर दुखा कै दुख। हे प्रभु तेरे नाम तो बिना तेरे तो कुछ होर मंगना भारे दुख सहेने हन। देह नाम संतोखिया उतरै मन की भुख। हे प्रभु मैनू अपना नाम दे ता जो मैनू संतोख आ जाए आते मेरे मन दी तृष्णा मुक जाए। गुर वण तिन हरिया कीत्या नानक क्या मनुख। हे नानक जिस गुरु ने जंगल अते जंगल दा सुका का हरा कर दिता मनुखा नू हरा करना उस दे वास्ते केड़ी वड्डी गल है। पौड़ी सो ऐसा दातार मनो ना विसरै। अजिहे दाता देन वाले प्रभु नू मन तो भुलाना नहीं चाहिदा। घड़ी न मोहत चस्सा तिस बिन ना सरै। क्योंकि उस तो बिना उस नू भुला के जिंदगी दी घड़ी दो घड़ियां पल आदिक थोड़ा भी समा सौखा नहीं गुजरदा। अंतर बाहर संग क्या को लुक करै। प्रभु जीव दे सदा अंदर वसदा है उस दे बाहर चौगिरदे भी मौजूद है। कोई जीव कोई काम उस तो लुका छुपा के नहीं कर सकता। जिस पत रखे आप सो पव जल तरै। ओही मनुख संसार समुंदर तो पार लंघदा है संसार दे विकारा तो बचता है। जिस दी इज्जत दी राखी प्रभु आप करदा है। भगत ज्ञानी तप्पा जिस कृपा करै। ओही भगत है ओही ज्ञानवान है ओही तपी है जिस उत्ते प्रभु मेहर करदा है। सो पूरा प्रदान जिसनो बल तरै। जिसनो विकारा दा टाकरा करन लई परमात्मा आत्मक ताकत बख्शदा है। उसकी कमाई सफल हो जाती है ओ आदर पाता है। जिसे जराए आप सोई अजर जरै। उंज मानसिक ताकत भी एक ऐसी अवस्था है जिसकी प्राप्ति अते संभलन की बड़ी लोड़ हुंदी है। आम तौर पर मनुख रिद्धियां सिद्धियां वल परत पैंदा है। इस डुला देन वाली अवस्था नूं ओही मनुख संभालदा है जिसनू प्रभु आप संभलन की सहायता देवे। तिस ही मिलिया सच मंत्र गुर मन तरै। जो मनुख गुरु का उपदेश हिरदे विच टिकांदा है उसनू सदा थिर प्रभु मिलदा है। सलोक महला पंजवां। ये बाणी धन गुरु अर्जन देव जी की उच्चारण की हुई है। धन सो राग सुरंगड़े अलापत सब तिख जाए। ओ सोने राग मुबारक हन जिन्हां दे गाव्यां मन दी तृष्णा नास हो जाए। धन सो जंत सुहावड़े जो गुरमुख जप दे नाओ। ओ सोने जीव भागा वाले हन जो गुरु दे सन्मुख हो के परमात्मा दा नाम जपदे हन। जिन्नी एक मन एक आराध्या तिन सद बल हारै जाओ। मैं उन्हां बंदिया तो सदा सदके जांदा हाँ जो एक मन हो के परमात्मा नूं सिमरदे हन। तिन की धूड़ हम बाच दे करमी पल्लै पाए। असी भाव मैं उन्हां दे चरणां दी धूड़ चाहुंदा हाँ पर यह धूड़ प्रभु दी मेहर नाल मिलदी है। जो रते रंग गोविंद कै हो तिन बलहारै जाओ। जो मनुख प्रभु दे प्यार विच रंगे होए हन मैं उन्हां तों कुर्बान जांदा हाँ। आखा बिरथा जी की हर सज्जन मेलो राय। मैं उन्हां अगे दिल दा दुख दसदा हाँ अते आखदा हाँ कि मैनू प्यारा प्रभु पातशाह मिलाओ। गुरपूरे मिलाया जन्म मरण दुख जाए। जिस मनुख नूं पूरे सतगुरु ने परमात्मा मिला दिता उसका सारी उम्र का दुख कलेश मिट जाता है। जन नानक पाया अगम रूप अनंत न काहू जाए। हे नानक उस मनुख नूं अपहुंच प्रभु मिल पैंदा है अते ओ किसे होर पासे नहीं भटकदा। महला पंजवां। ये बाणी धन गुरु अर्जन देव जी की उच्चारण की हुई है। धन सो वेला घड़ी धन
ਧਨ ਮੂਰਤ ਪਲ ਸਾਰ ਉਹ ਵੇਲਾ ਉਹ ਘੜੀ ਭਾਗਾ ਵਾਲੇ ਹਨ ਉਹ ਮਹੂਰਤ ਮੁਬਾਰਕ ਹੈ ਉਹ ਪਲ ਸੋਹਣਾ ਹੈ ਧਨ ਸੋ ਦਿਨਸ ਸੰਜੋਗੜਾ ਜਿਤ ਡਿੱਠਾ ਗੁਰ ਦਰਸਾਰ ਉਹ ਦਿਨ ਅਤੇ ਉਹ ਸੋਹਣਾ ਸੰਜੋਗ ਮੁਬਾਰਕ ਹਨ ਜਦੋਂ ਸਤਿਗੁਰੂ ਦਾ ਦਰਸ਼ਨ ਹੁੰਦਾ ਹੈ ਮਨ ਕੀਆਂ ਇੱਛਾ ਪੂਰੀਆਂ ਹਰ ਪਾਇਆ ਅਗਮ ਅਪਾਰ ਸਤਿਗੁਰੂ ਦੇ ਦੀਦਾਰ ਦੀ ਬਰਕਤ ਨਾਲ ਮਨ ਦੀਆਂ ਸਾਰੀਆਂ ਤਾਂਗਾਂ ਪੂਰੀਆਂ ਹੋ ਜਾਂਦੀਆਂ ਹਨ ਭਾਵ ਮਨ ਵਾਸਨਾ ਰਹਿਤ ਹੋ ਜਾਂਦਾ ਹੈ ਅਤੇ ਅਗਮ ਬੇਅੰਤ ਪ੍ਰਭੂ ਮਿਲ ਪੈਂਦਾ ਹੈ ਹੋਮੈ ਟੁੱਟਾ ਮੋਹੜਾ ਇੱਕ ਸੱਚ ਨਾਮ ਆਧਾਰ ਹੋਮੇ ਨਾਸ ਹੋ ਜਾਂਦੀ ਹੈ ਚੰਦਰਾ ਮੋਹ ਮੁੱਕ ਜਾਂਦਾ ਹੈ ਅਤੇ ਪ੍ਰਭੂ ਦਾ ਸਦਾ ਕਾਇਮ ਰਹਿਣ ਵਾਲਾ ਨਾਮ ਹੀ ਜੀਵਨ ਦਾ ਆਸਰਾ ਬਣ ਜਾਂਦਾ ਹੈ ਜਨ ਨਾਨਕ ਲੱਗਾ ਸੇਵ ਹਰ ਉਧਰਿਆ ਸਗਲ ਸੰਸਾਰ ਦਾਸ ਨਾਨਕ ਵੀ ਗੁਰੂ ਦੀ ਦੀਦਾਰ ਦੀ ਬਰਕਤ ਨਾਲ ਹੀ ਪ੍ਰਭੂ ਦੇ ਸਿਮਰਨ ਵਿੱਚ ਲੱਗਾ ਹੈ ਜਿਸ ਸਿਮਰਨ ਦੇ ਸਦਕਾ ਸਾਰਾ ਜਗਤ ਵਿਕਾਰ ਆਦਿਕ ਤੋਂ ਬਚ ਜਾਂਦਾ ਹੈ ਪੌੜੀ ਸਿਫਤ ਸਲਾਹਨ ਭਗਤ ਵਿਰਲੇ ਦਿੱਤੀਆਂ ਸਿਫ ਸਲਾਹ ਅਤੇ ਭਗਤੀ ਦੀ ਦਾਤ ਉਸ ਪ੍ਰਭੂ ਨੇ ਕਿਸੇ ਵਿਰਲੇ ਭਾਗਾ ਵਾਲੇ ਨੂੰ ਦਿੱਤੀ ਹੈ ਸੌਪੈ ਜਿਸ ਭੰਡਾਰ ਫਿਰ ਪੁੱਛ ਨਾ ਲਿੱਤੀਅਨ ਜਿਸ ਮਨੁੱਖ ਨੂੰ ਉਸਨੇ ਸਿਫ ਸਲਾਹ ਦੇ ਖਜ਼ਾਨੇ ਸੌਂਪੇ ਹਨ ਉਸ ਪਾਸੋਂ ਫਿਰ ਕੀਤੇ ਕਰਮਾਂ ਦਾ ਲੇਖਾ ਨਹੀਂ ਲਿਆ ਜਿਸਨੋਂ ਲੱਗਾ ਰੰਗ ਸੇ ਰੰਗ ਰੱਤਿਆ ਕਿਉਂਕਿ ਜਿਸ ਜਿਸ ਮਨੁੱਖ ਨੂੰ ਸਿਫ ਸਲਾਹ ਦਾ ਇਸ਼ਕ ਪਿਆਰ ਲੱਗ ਗਿਆ ਉਹ ਉਸੇ ਰੰਗ ਵਿੱਚ ਸਦਾ ਲਈ ਰੰਗੇ ਗਏ ਉਹਨਾਂ ਇੱਕੋ ਨਾਮ ਆਧਾਰ ਇੱਕਾ ਉਨ ਪੱਤਿਆ ਪ੍ਰਭੂ ਦੀ ਯਾਦ ਹੀ ਉਹਨਾਂ ਦੀ ਜ਼ਿੰਦਗੀ ਦਾ ਆਸਰਾ ਬਣ ਜਾਂਦੀ ਹੈ ਇਹੀ ਇੱਕ ਨਾਮ ਉਹਨਾਂ ਦੀ ਆਤਮਕ ਖੁਰਾਕ ਹੋ ਜਾਂਦਾ ਹੈ ਉਹਨਾਂ ਪਿੱਛੇ ਜਗ ਪੁੰਚੈ ਭੋਗ ਗਈ ਅਜਿਹੇ ਬੰਦਿਆਂ ਦੇ ਪੂਰਨਿਆਂ 'ਤੇ ਤੁਰ ਕੇ ਸਾਰਾ ਜਗਤ ਸਿਫਸਲਾ ਦੀ ਖੁਰਾਕ ਖਾਂਦਾ ਮਾਣਦਾ ਹੈ ਉਹਨਾਂ ਪਿਆਰਾ ਰੱਬ ਉਹਨਾਂ ਹਾਂ ਜੋਗ ਗਈ ਉਹਨਾਂ ਨੂੰ ਰੱਬ ਇੰਨਾ ਪਿਆਰਾ ਲੱਗਦਾ ਹੈ ਕਿ ਰੱਬ ਉਹਨਾਂ ਦੇ ਪਿਆਰ ਦੇ ਵਸ ਵਿੱਚ ਹੋ ਜਾਂਦਾ ਹੈ ਜਿਸ ਮਿਲਿਆ ਗੁਰ ਆਏ ਤਿੰਨ ਪ੍ਰਭ ਜਾਣਿਆ ਪਰ ਪ੍ਰਭੂ ਨਾਲ ਸਿਰਫ ਉਸ ਮਨੁੱਖ ਨੇ ਜਾਣ ਪਛਾਣ ਪਾਈ ਹੈ ਜਿਸ ਨੂੰ ਗੁਰੂ ਆ ਕੇ ਮਿਲ ਪਿਆ ਹੈ ਹੋ ਬਲਹਾਰੀ ਤਿੰਨ ਜੇ ਖਸਮੈ ਪਾਣਿਆ ਮੈਂ ਸਦਕੇ ਹਾਂ ਉਹਨਾਂ ਸੁਭਾਗ ਬੰਦਿਆਂ ਤੋਂ ਜੋ ਖਸਮ ਪ੍ਰਭੂ ਨੂੰ ਚੰਗੇ ਲੱਗ ਗਏ ਹਨ ਸਲੋਕ ਮਹੱਲਾ ਪੰਜਵਾਂ ਇਹ ਬਾਣੀ ਧੰਨ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਹੈ ਹਰ ਇੱਕ ਸਹਿ ਨਾਲ ਮੈਂ ਦੋਸਤੀ ਹਰ ਇੱਕ ਸਹਿ ਨਾਲ ਮੈਂ ਰੰਗ ਮੇਰੀ ਇੱਕ ਪ੍ਰਭੂ ਨਾਲ ਹੀ ਮਿੱਤਰਤਾ ਹੈ ਸਿਰਫ ਪ੍ਰਭੂ ਨਾਲ ਹੀ ਮੇਰਾ ਪਿਆਰ ਹੈ ਹਰ ਇੱਕੋ ਮੇਰਾ ਸੱਜਣੋ ਹਰ ਇੱਕ ਸਹਿ ਨਾਲ ਮੈਂ ਸੰਗ ਕੇਵਲ ਪਰਮਾਤਮਾ ਹੀ ਮੇਰਾ ਸੱਚਾ ਮਿੱਤਰ ਹੈ ਇੱਕ ਪਰਮਾਤਮਾ ਨਾਲ ਹੀ ਮੇਰਾ ਸੱਚਾ ਸਾਥ ਹੈ ਹਰ ਇੱਕ ਸੇ ਨਾਲ ਮੈਂ ਗੋਸਟੇ ਮੋਹ ਮੈਲਾ ਕਰੈ ਨਾ ਭੰਗ ਅਤੇ ਕੇਵਲ ਪ੍ਰਭੂ ਨਾਲ ਹੀ ਮੇਰਾ ਮੇਲ ਜੋਲ ਹੈ ਕਿਉਂਕਿ ਉਹ ਪ੍ਰਭੂ ਕਦੇ ਮੂੰਹ ਮੋਟਾ ਨਹੀਂ ਕਰਦਾ ਕਦੇ ਮੱਥੇ ਵੱਟ ਨਹੀਂ ਪਾਉਂਦਾ ਜਾਣੈ ਬਿਰਥਾ ਜੀ ਕਿ ਕਦੇ ਨਾ ਮੋੜੈ ਰੰਗ ਮੇਰੇ ਦਿਲ ਦੀ ਵੇਦਨ ਜਾਣਦਾ ਹੈ ਉਹ ਕਦੇ ਮੇਰੇ ਪਿਆਰ ਨੂੰ ਧੱਕਾ ਨਹੀਂ ਲਾਉਂਦਾ ਹਰ ਇੱਕੋ ਮੇਰਾ ਮਸਲਤੀ ਭੰਨਣ ਘੜਨ ਸਮਰੱਥ ਸਭ ਜੀਵਾਂ ਨੂੰ ਪੈਦਾ ਕਰਨ ਅਤੇ ਮਾਰਨ ਦੀ ਤਾਕਤ ਰੱਖਣ ਵਾਲਾ ਇੱਕ ਪਰਮਾਤਮਾ ਹੀ ਮੇਰਾ ਸਲਾਹਕਾਰ ਹੈ ਹਰ ਇੱਕੋ ਮੇਰਾ ਦਾਤਾਰ ਹੈ ਸਿਰ ਦਾਤਿਆ ਜਗ ਹੱਥ ਜਗਤ ਦੇ ਸਭ ਦਾਨੀਆਂ ਦੇ ਸਿਰ ਉੱਤੇ ਜਿਸ ਪ੍ਰਭੂ ਦਾ ਹੱਥ ਹੈ ਕੇਵਲ ਉਹੀ ਮੈਨੂੰ ਦਾਤਾ ਦੇਣ ਵਾਲਾ ਹੈ ਹਰ ਇੱਕ ਸਹਿ ਦੀ ਮੈਂ ਟੇਕ ਹੈ ਜੋ ਸਿਰ ਸਭਨਾ ਸਮਰੱਥ ਜੋ ਪਰਮਾਤਮਾ ਸਭ ਜੀਵਾਂ ਦੇ ਸਿਰ ਉੱਤੇ ਬਲੀ ਹੈ ਮੈਨੂੰ ਕੇਵਲ ਉਸੇ ਦਾ ਹੀ ਆਸਰਾ ਹੈ ਸਤਿਗੁਰ ਸੰਤ ਮਿਲਾਇਆ ਮਸਤਕ ਧਰ ਕੇ ਹੱਥ ਉਹ ਸ਼ਾਂਤੀ ਦਾ ਸੋਮਾ ਪਰਮਾਤਮਾ ਸਤਿਗੁਰੂ ਨੇ ਮੇਰੇ ਮੱਥੇ ਉੱਤੇ ਹੱਥ ਰੱਖ ਕੇ ਮੈਨੂੰ ਮਿਲਾਇਆ ਹੈ ਵੱਡਾ ਸਾਹਿਬ ਗੁਰੂ ਮਿਲਾਇਆ ਜਿਨ ਤਾਰਿਆ ਸਗਲ ਜਗਤ ਉਹ ਵੱਡਾ ਮਾਲਕ ਜਿਸਨੇ ਸਾਰਾ ਸੰਸਾਰ ਤਾਰਿਆ ਹੈ
ਭਾਵ ਜੋ ਸਾਰੇ ਸੰਸਾਰ ਨੂੰ ਧਾਰਨ ਦੇ ਸਮਰੱਥ ਹੈ ਮੈਨੂੰ ਗੁਰੂ ਨੇ ਮਿਲਾਇਆ ਹੈ ਮਨ ਕੀਆ ਇੱਛਾ ਪੂਰੀਆਂ ਪਾਇਆ ਧੁਰ ਸੰਜੋਗ ਜਿਸ ਨੂੰ ਧੁਰੋ ਇਹ ਢੋ ਢੁਕਦਾ ਹੈ ਉਸਦੇ ਮਨ ਦੀਆਂ ਸਭ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ ਭਾਵ ਉਹ ਵਾਸਨਾ ਰਹਿਤ ਹੋ ਜਾਂਦਾ ਹੈ ਨਾਨਕ ਪਾਇਆ ਸੱਚ ਨਾਮ ਸਦ ਹੀ ਭੋਗੇ ਭੋਗ ਅਤੇ ਹੇ ਨਾਨਕ ਉਸ ਨੂੰ ਪ੍ਰਭੂ ਦਾ ਸਦਾ ਥਿਰ ਰਹਿਣ ਵਾਲਾ ਨਾਮ ਮਿਲਦਾ ਹੈ ਉਹ ਸਦਾ ਹੀ ਆਨੰਦ ਮਾਣਦਾ ਹੈ ਭਾਵ ਸਦਾ ਹੀ ਖਿੜਿਆ ਰਹਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।